ਜ਼ੀਨ ਉਤੋਂ ਮਕਰੂਜ਼
ਹੁਸੈਨ ਦੀ ਮਾਦਾ ਮਿਟਿਆਸ ਗਈ ਕੁੱਲ ਤਸਿਆਂ ਦੀ ਬੈਠਾ ਖਾਕ ਤੇ ਚੰਨ ਦਹਾਰ ਪੜਦਾ ਪਿਆਂ ਨੂੰ ਗਾਦੀ ਸ਼ਿਮਾਰ ਕਮੀਨਾ ਖੜਾ ਫੌਜ ਆਪਣੀ ਕੁਇਆ ਦਾ ਜੰਗ ਮੁੱਕ ਗਈ ਏ ਹੁਣ ਸੌਖਾ ਲਾਸੀ ਅਤੇ ਬੁਰਕਾ ਆਉਣ ਦੀ ਬਿਸਮਿਲ੍ਲਾ ਬਿਸਮਿਲ੍ਲਾ ਸਲਾਮਤ ਬਸਦਰ ਮੌਲਾ ਤੇਰੀ ਮੁਕਾਨ ਨੂੰ ਦੂਰ ਕਰੇ ਥੋੜ੍ਹੀ ਜਿਹੀ ਤਵੱਜੋ ਚਾਚਾ ਵੇਖ ਮੇਰੇ ਪਾਸੋਂ ਅੱਲਾ ਵਾਸਤੇ ਮੇਰੇ ਪਾਸੋਂ ਵੇਖ ਥੋੜ੍ਹੀ ਜਿਹੀ ਤਵੱਜੋ ਕਰੇ ਸੋ ਮੁਕਾਨ ਹੋ ਗਏ ਸੀ ਪੜਦਾ ਪਿਆ ਇਹਨੂੰ ਗਾਦੀ ਝੜਿਆ ਉਹਨੂੰ ਸ਼ਿਮਾਰ ਕਮੀਨ ਖੜਾ ਫੌਜ ਆਪਣੀ ਕੁਇਆ ਦਾ ਜੰਗ ਮੁੱਕ ਗਈ ਏ ਹੁਣ ਸੌਖਾ ਲਾਸੀ ਅਤੇ ਬੁਰਕਾ ਆਉਣ ਦੀ ਬਿਸਮਿਲ੍ਲਾ ਸਲਾਮਤ ਇਹਨੂੰ ਗਾਦੀ ਝੜਿਆ ਉਹਨੂੰ ਸ਼ਿਮਰ ਕਮੀਨਾ ਖੜਾ ਫੌਜ ਆਪਣੀ ਕੁਇਆ ਦਾ ਕਿਹੜੀ ਗੱਲ ਜੰਗ ਮੁੱਕ ਗਈ ਏ ਹੁਣ ਸੌਖਾ ਲਾਸੀ ਅਤੇ ਬੁਰਕਾ ਆਉਣ ਦੀ ਮੌਲਤ ਵਾਲੀ ਮੁਕਾਨ ਮਨਜ਼ੂਰ ਕਰੇ ਇਸ ਗਮ ਦੇ ਸਿਵਾ ਸ਼ਾਲਾ ਦੁਨੀਆ ਦਾ ਕੋਈ ਗਮ ਨਾ ਵੇ ਇਜਾਜ਼ਤ ਬਹਿਣ ਦਿੱਤੀ ਬਸ ਮੁਕਹਿੰਦਾ ਪਿਆ ਇੱਥਾਂ ਹੀ ਤਵੱਜੋ ਮੇਰੇ ਪਾਸੇ ਰੱਖੇ ਜਿਹੜੇ ਸੱਯਦ ਬੈਠੇ ਹੋ ਮਜਲਿਸ ਵਿੱਚ ਇਜਾਜ਼ਤ ਬਹਿਣ ਦਿੱਤੀ ਸਬਬ ਸਕੀਨਾ ਬਣੀ ਚੜਾਇਆ ਬੇਵਾ ਭਰਜਾਈ ਹੁਸੈਨ ਜਿਹੜੇ ਬੰਦੇ ਬੇਖਿਆਲੀ 'ਚ ਬੈਠੇ ਨੇ ਮੈਂ ਵੱਧ ਚਾ ਆਖਾਂ ਸਬਬ ਸਕੀਨਾ ਬਣੀ ਇਜਾਜ਼ਤ ਬਹਿਣ ਦਿੱਤੀ ਚੜਾਇਆ ਬੇਵਾ ਭਰਜਾਈ ਹੁਸੈਨ ਮੁਕੰਮਲ ਕਰਕੇ ਜਿਹੜੇ ਥੱਕੇ ਨਿਵੇ ਹੁਸੈਨ ਮੁਕੰਮਲ ਕਰਕੇ ਬਿਰਾਕੂੰ ਅਕਮਲ ਕਰਕੇ ਮੈਦਾਨ 'ਚ ਭੇਜਿਆ ਉਮਤ ਤਕਸੀਮ ਕਰਕੇ ਲਾਹਾ ਚ ਅਵਸਥਾ ਰਹਿ ਸਲਾਮਤ ਰਹਿ ਜ਼ਿੰਦਾ ਉਹ ਸਲਾਮਤ ਰਹਿ ਮੌਲਾ ਤੇਰੇ ਮੁਕਾਨ ਮਨਜ਼ੂਰ ਕਰੇ ਉਮਤ ਤਕਸੀਮ ਕਰਕੇ ਲਾਹਾ ਛੋਲਾ ਪਹਿਲੇ ਸੱਜਾ ਬਾਜ਼ੂ ਵਸਦਾ ਰਹਿ ਮੌਲਾ ਤੇਰੀ ਜ਼ਿੰਦਗੀ ਦਰਾਜ਼ ਕਰੇ ਪਹਿਲੇ ਸੱਜਾ ਬਾਜ਼ੂ ਫਿਰ ਖੱਬਾ ਬਾਜ਼ੂ ਸੀਨੇ 'ਚ ਤੀਰ ਸਕੀਨਾ ਬਾਬੇ ਦਾ ਦਾਮਨ ਪਕੜੇ ਬਾਬਾ ਚਾਚਾ ਤਾਂ ਵਿਖਾ ਹੁਸੈਨ ਫਰਮਾਉਂਦੇ ਨੇ ਮੇਰੀ ਧੀ ਚੰਗਾ ਹੀ ਨਾ ਵੇਖ ਚੰਗਾ ਹੀ ਨਾ ਵੇਖ ਹੱਥ ਬੰਨ ਕੇ ਆ ਜੀਏ ਬਾਬਾ ਜਿਹੜੇ ਲੰਘੇ 'ਚ ਮੈਂ ਕੋਈ ਚਾਚਾ ਵਿਖਾ ਹੁਸੈਨ ਚਾਹ ਕੇ ਬੁਲੰਦ ਕੀਤਾ ਸਕੀਨਾ ਡਿੱਠਾ ਚਾਚੇ ਦੇ ਦੋਵੇਂ ਬਾਜ਼ੂ ਕੋਈ ਨਹੀਂ ਜਾਂ ਇੱਕ ਕਮੀਨੇ ਤੀਰ ਮਾਰੇ ਜਿਹੜਾ ਤੁਹਾਡੇ ਅਤੇ ਮੇਰੇ ਆਕਾ ਦੀ ਸੱਜੀ ਅੱਖ 'ਚ ਵੰਜ ਲੱਗਾ ਹੱਥ ਹੈ ਕੋਈ ਹਾ
ਹੱਥ ਹੈ ਕੋਈ ਨਾ ਤੁਹਾਡੀ ਤਵੱਜੋ ਹਟਦੀ ਪਈ ਮੋਮਿਨ ਆਂਦੇ ਰਾਜ ਸਿੰਘ ਬਾਂਦੇ ਰਾਜ ਸਿੰਘ ਜਿਹੜਾ ਮੇਰੇ ਆਕਾ ਦੀ ਸੱਜੀ ਅੱਖ 'ਚ ਲੱਗਾ ਹੱਥ ਤਹਿਨ ਕੋਈ ਨਾ ਇਹ ਕੰਡਾ ਹੀ ਲੱਗੇ ਤਾਂ ਕੰਡਾ ਹੀ ਸ਼ਰੀਫੋ ਹੱਥਾਂ ਨਾਲ ਕਢੀਂਦੇ ਅੱਬਾਸ ਦੇ ਹੱਥ ਕੋਈ ਨਹੀਂ ਅੱਬਾਸ 70 ਝਟਕਾ ਸਰ ਕੋ ਦਿੱਤਾ ਹੈ ਜੋ ਤੀਰ ਨਿਕਲੇ ਤੀਰ ਤਾਂ ਚਾਚਾ ਨਿਕਲਿਆ ਤੀਰ ਤਾਂ ਨਿਕਲ ਗਿਆ ਮਗਰ ਅੱਖ ਸ਼ਹੀਦ ਹੋ ਗਈ ਸਕੀਨਾ ਬਾਬੇ ਦੀ ਦਾੜੀ ਚੁੰਕਿਆ ਜੀ ਬਾਬਾ ਹੁਣ ਮੈਡਾ ਮਰਦਾ ਹੈ ਤਾਂ ਮਰਨ ਦੇ ਬਚਦਾ ਹੀ ਤਾਂ ਆਪਣਾ ਬਿਰਾ ਬਚਾ ਫਰਮੈਂਦੇ ਤੂੰ ਲਹਿਵਾਂ ਗਰੀਬ ਦੀ ਕਮਰ ਤਰੁੱਟ ਗਈ ਵਸਦਾ ਰਹਿ ਸਲਾਮਤ ਰਹਿ ਜ਼ਿੰਦਾ ਹੋ ਸਲਾਮਤ ਰਹਿ ਇਹ ਕਮੀ ਨੇ ਗੁਰਜ਼ ਦਾ ਵਾਰ ਕੀਤਾ ਅੱਬਾਸ ਦਾ ਸਰ ਜ਼ਖਮੀ ਹੋ ਦੂਜੀ ਅੱਖ 'ਚ ਰੱਤ ਰੇ ਤੇ ਲਾਹਦੀ ਜਾ ਤੇ ਤੁਹਾਡੇ ਤੇ ਮੇਰੇ ਆਕਾ ਅੱਖ ਹੈ ਅਕਬਰ ਦਾ ਬਾਬਾ ਨੌਕਰ ਦਾ ਛੇਕੜੀ ਸਲਾਮ ਮੇਰੇ ਕਿਬਲਾ ਮੌਲਾ ਉਹਨਾਂ ਦੇ ਦਰਜਾਤ ਬੁਲੰਦ ਫਰਮੈਨ ਉਹ ਫਰਮੈਂਦੇ ਰਹਿੰਦੇ ਹਨ ਦੂਰ ਲਾਸ਼ਾਂ 'ਤੇ ਅਕਬਰ ਦਾ ਬਾਬਾ ਬਹੁ ਔਖਾ ਹੈ ਇੱਕ ਅਕਬਰ ਦੀ ਲਾਸ਼ ਦੂਜੀ ਅੱਬਾਸ ਬਿਰਾ ਦੀ ਲਾਸ਼ ਅਕਬਰ ਦੀ ਲਾਸ਼ 'ਤੇ ਆਏ ਜ਼ਾਨੂ ਬਜ਼ਾਨੂ ਅੱਬਾਸ ਦੀ ਲਾਸ਼ 'ਤੇ ਜ਼ਾਨੂ ਬਜ਼ਾਨੂ ਨਹੀਂ ਆਇਆ 130 ਦਫ਼ਾ ਹੁਸੈਨ ਰਾਹ 'ਚ ਚੜ੍ਹਿਆ ਅੱਬਾਸ ਕਰਕੇ ਜਣ ਪਾਉਂਦਾ ਨਾ ਜਾਣੇ ਚੰਦ ਬੰਦੇ ਕਿਉਂ ਸ਼ਰਮਾਉਂਦੇ ਬੈਠੇ ਅੱਬਾਸ ਕਰਕੇ ਜਣ ਪਾਉਂਦਾ ਹਾਂ ਯਾ ਅਲੀ ਕਰਕੇ ਉੱਠੀ ਖੜਦਾ ਹਾਂ ਬਹੁ ਔਖਾ ਬਿਰਾ ਦੇ ਕੋਲ ਪਹੁੰਚਿਆ ਬਸ ਥਾਂ ਹਿੱਕੋ ਵਹਿਣ ਬਿਰਾ ਦਾ ਸਰ ਚਾ ਕੇ ਝੋਲੀ 'ਚ ਪਾਇਆ ਸੋਹਣੀ ਦਾੜੀ ਚੁੰਮ ਕੇ ਫਰਮਾਉਂਦੇ ਨੇ ਅੱਬਾਸ ਅੱਬਾਸ ਉਹ ਮੇਰੇ ਬਾਬੇ ਦੀਆਂ ਸ਼ਕਲਾਂ ਵਾਲਾ ਮੇਰਾ ਸੋਹਣਾ ਬਿਰਾ ਮੈਡੋ ਡੇਕ ਅੱਬਾਸ ਅਜੇ ਮੌਲਾ ਇੱਕ ਅੱਖ ਸ਼ਹੀਦ ਹੋ ਗਈ ਦੂਜੀ ਅੱਖ 'ਚ ਰੱਤ ਰੇ ਤੇ ਮੇਰੀਆਂ ਅੱਖਾਂ ਸਾਫ਼ ਕਰ ਮੈਂ ਤੁਹਾਡੀ ਜ਼ਿਆਰਤ ਕਰਾਂ ਹੁਸੈਨ ਅੱਖਾਂ ਸਾਫ਼ ਕੀਤੀਆਂ ਫਰਮਾਉਂਦੇ ਨੇ ਹੁਣ ਮੈਡੋ ਡੇਕ ਅੱਬਾਸ ਡਿੱਠੇ ਅਜੇ ਮੌਲਾ ਹੈ ਦਾੜੀ ਤਾਂ ਅੱਗੇ ਸਫੈਦ ਆਵੀ ਜਿਹੜੇ ਵੇਲੇ ਅਕਬਰ ਦੀ ਬਰਛੀ ਕੱਢੀ ਆਵੀ ਇਹ ਹੁਣ ਇੱਕ ਹੱਥ ਨਾਲ ਮੇਰੀਆਂ ਅੱਖਾਂ ਸਾਫ਼ ਕਰੇਨਾ ਦੂਜਾ ਹੱਥ ਕਮਰ 'ਤੇ ਕਿਉਂ ਰੱਖੀ ਬੈਠਾ ਹੈ ਫਰਮਾਉਂਦੇ ਨੇ ਅੱਬਾਸ ਜਿਹਦੇ ਤੈਂ ਜੇ ਸੋਹਣੇ ਬਿਰਾ ਟੁਰ ਵੱਜਣ ਬਿਰਾਵਾਂ ਦੀ ਕਮਰ ਤਰੁੱਟ ਗਈ ਗਰੀਬ ਦੀ ਕਮਰ ਤਰੁੱਟ ਗਈ ਕੁਝ ਮੰਗਾਂ ਖਾਲੀ ਨਾ ਬੋਲੇ ਸੀ ਹੁਕਮ ਕਰੋ ਸੈਯਦਾਦੇ ਅੱਬਾਸ 30 ਸਾਲ ਤੂੰ ਸਿੱਖਦਾ ਮੈਨੂੰ ਮੇਰਾ ਕਦਾਂ ਨਹੀਂ ਸਦਾ ਅੱਜ ਆਖਰੀ ਵੇਲੇ ਆਏ ਇੱਕ ਵਾਰੀ ਮੈਨੂੰ ਆਪਣੀ ਸੋਹਣੀ ਜ਼ਬਾਨ ਨਾਲ ਫਿਰਾ ਸੱਚ ਅੱਬਾਸ ਦਾ ਵਹਿਣ ਆਏ ਮੌਲਾ ਇਹ ਗੱਲ ਮਨਾਉਣੀ ਆਵੀ ਟੁਰਦੇ ਵੇਲੇ ਮੈਨੂੰ ਮਦੀਨੇ ਦੱਸਿਆ ਮੇਰੀ ਮਾਂ ਮਦੀਨੇ ਰਹਿ ਗਈ ਮੈਂ ਮਾਂ ਤੂੰ ਪੁੱਛ ਗਿਲਾ ਸੈਯਦਾ ਦੇ ਅੱਬਾਸ ਆਖੇ ਤਮਾਈ ਥਾਈ ਸਾਧ ਦੇਵ ਸੈਯਦਾ ਦੇ ਆਖੇ ਤਮਾਦ ਕੋਈ ਜ਼ਾਮਿਨ ਦੇਵ ਅੱਬਾਸ ਦਈ ਜੰਗਲ ਕੌਣ ਜ਼ਾਮਿਨ ਟਿੱਬੇ ਦੀ ਗੇੜ ਨਾਲ ਬਵਾ ਦਾਈਏ ਸਾਧ ਫਿਰਾ ਮੈਂ ਜ਼ਾਮਿਨ
ਅੱਬਾਸਾ ਦੇ ਜੰਗਲ ਵਿੱਚ ਕੌਣ ਜ਼ਾਮੇ ਨਹੀਂ ਆ, ਸੈਯਦਾ ਦੇ ਨੀਵੀਂ ਸਜਾ ਤਾਂ ਬੜੀ ਜ਼ਖਮੀ ਮਾਏ, ਮੇਰੀ ਸੈਣ ਦਾ ਵੇਣ ਆਏ ਅੱਬਾਸ ਮੈਂ ਜ਼ਾਮੇ ਨਾ, ਮੇਰੇ ਬੱਚੜੇ ਘੁੰਭਰਾ ਸਦ ਜਾ, ਤੈਨੂੰ ਇੱਕ ਫੈਸਲਾ ਹੀ ਸੁਣਾ ਵੇਣਾ ਹੀ ਆ। ਅੱਬਾਸ ਦੇ ਸੈਣ ਕੀ ਆ ਫੈਸਲਾ, ਬੀਬੀਆ ਦੀ ਅੱਬਾਸ ਕੱਲ ਨਾਵੀਂ ਦੀਦੀ ਗਿਰ ਕੁੱਤੇ ਦੀ ਮਾਂ ਉਮਰ ਬਨੀਨ ਕੋ ਮੈਂ ਆਪਣੀ ਕਬਰ 'ਤੇ ਬੁਲਾਏ, ਕੱਲ ਨਾਵੀਂ ਦੀਦੀ ਗਿਰ ਤੂੰ ਹਸਨ ਹੁਸੈਨ ਦੀ ਮਾਂ ਉਮਰ ਬਨੀਨ, ਬੀਬੀਆ ਦੀ ਤੈ ਅੱਬਾਸ ਦੀ ਮਾਂ ਮੈਂ ਲਹਰਾ, ਮਾਂ ਬਣ ਕੇ ਮਿੰਨਤ ਕਰੇ ਨੀਆ ਗਰੀਬ ਸਮੇਤ ਕੇ ਦਾ ਖਮਨ ਜਾ, ਉਹ ਮੱਤਾ ਤੇਰੇ ਬਾਦ ਦੀ ਕੋਈ ਨਾ ਮੰਨੇ, ਅੱਬਾਸ ਦਵੈਣ ਆਏ ਹਾਇਓ ਮੈਡਾ ਹੁਸੈਨ ਭਿਰਾ, ਸੈਯਦਾ ਦੇਨ ਨਾ ਤੂੰ ਆਖ ਮੈਡਾ ਬੱਚੜਾ ਮੋਇਆ ਵੀਰ ਹੁਸੈਨ, ਅੱਬਾਸ ਨੌਂ ਦਫਾ ਸੱਦੇ ਭਿਰਾ, ਦਾਵੀਂ ਦਫਾ ਸੱਦਣ ਲੱਗੇ ਹੁਸੈਨ ਮੂੰਹ ਤੇ ਹੱਥ ਦਿੱਤੇ ਚੁੱਪ ਕਰ ਮੈਂ ਰਾਜ਼ੀਆ, ਅਦੇ ਹੁਣ ਚੁੱਪ ਕਿਉਂ ਕਰੇ ਨੇ ਸੈਯਦਾ ਦੇ ਮੇਰਾ ਨੁਕਸਾਨ ਪਿਆ ਹੋ ਗਈ, ਅੱਬਾਸ ਦੇ ਮੌਲਾ ਕਿਹੜਾ ਨੁਕਸਾਨ ਸੈਯਦਾ ਦੇ ਤੇਰਾ ਸਰ ਚੈਨਾ, ਇੱਕ ਵਾਰੀ ਕਨਾ ਤੋਂ ਵੇਖ ਹੁਸੈਨ ਸਰ ਚੈ ਅੱਬਾਸ ਰਿਠੈ ਤਾਂ ਜ਼ੈਨਬ ਵਾਲ ਖੋਲੀ ਖੜੀਏ, ਬਾਵਾ ਵਧਾ ਕੇ ਆਦੀਏ ਮੈਨੂੰ ਭੈਣ ਸਦੀ ਵਾਲੇ, ਅੱਬਾਸ ਦਵੈਣ ਆਇਓ ਮੇਰੀ ਜ਼ੈਨਬ ਭੈਣ, ਬੀਬੀ ਆਦੀ ਅੱਬਾਸ ਸੋਹਣੇ ਲਫ਼ਜ਼ ਚੰਗਾ ਨਹੀਂ ਲੱਗਦਾ ਤੂੰ ਆਖ ਮੇਰੀ ਸ਼ਾਮ ਦੀ ਕੈਦ